ਇੱਕ ਕਾਰੀਗਰ ਆਇਆ, ਕਹਿੰਦਾ ਰਣਜੀਤ ਸਿੰਘ ਤੇਰੇ ਵਾਸਤੇ ਇੱਕ ਵਧੀਆ ਕੁਰਸੀ ਤਿਆਰ ਕਰਨੀ ਹੈ। ਉਹ ਕਹਿੰਦਾ ਵੀ ਰਣਜੀਤ ਸਿੰਘ ਕਹਿਣ ਲੱਗਾ ਵੀ ਭਾਈ ਕਰੋ ਜਿਸ ਤਰ੍ਹਾਂ ਦਾ ਤੁਹਾਡਾ ਮਨ ਕਰਦਾ ਉਸੇ ਤਰ੍ਹਾਂ ਦੀ ਕੁਰਸੀ ਵਧੀਆ ਤਿਆਰ ਕਰੋ, ਪਰ ਇੱਕ ਗੱਲ ਚੇਤੇ ਰੱਖੀ। ਉਸ ਕਾਰੀਗਰ ਨੂੰ ਕਿਹਾ ਵੀ ਇੱਕ ਗੱਲ ਚੇਤੇ ਰੱਖੀ, ਕੁਰਸੀ ਏਦਾਂ ਦੀ ਤਿਆਰ ਕਰੀ ਵੀ ਜਦੋਂ ਵੀ ਮੈਂ ਇਸ ਕੁਰਸੀ ਦੇ ਉੱਪਰ ਬੈਠਾਂ ਤੇ ਬੈਠਦਿਆਂ ਸਾਰੀ ਇਸ ਕੁਰਸੀ ਦਾ ਮੂੰਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਹੋ ਜਾਵੇ। ਤੇ ਕਾਰੀਗਰ ਨੇ ਪੁੱਛਿਆ ਉਹ ਕਿਉਂ? ਕਹਿੰਦਾ ਮੈਂ ਨਹੀਂ ਚਾਹੁੰਦਾ ਜਿਹਦੀ ਕਿਰਪਾ ਦੇ ਨਾਲ ਮੈਂ ਰਾਜ ਭਾਗ ਲਿਆ ਨਾ ਉਹਦੇ ਵੱਲ ਕਦੇ ਮੇਰੀ ਪਿੱਠ ਹੋਵੇ। ਅੱਜ ਜਿਹਦੇ ਦਰ ਤੋਂ ਲੀਡਰੀ ਲੈ ਕੇ ਜਾਂਦੇ ਆ ਨਾ, ਜਿਹਦੇ ਦਰ ਤੋਂ ਮੁੱਖ ਮੰਤਰੀ ਦੀਆਂ ਕੁਰਸੀਆਂ, ਲੀਡਰਾਂ ਨੂੰ ਕੁਰਸੀਆਂ ਮਿਲਦੀਆਂ ਨੇ, MLA ਬਣਦੇ ਨੇ, MP ਬਣਦੇ ਨੇ, ਜਿਹੜੇ ਦਰ ਤੋਂ ਲੈ ਕੇ ਜਾਂਦੇ ਨੇ ਕੁਰਸੀਆਂ, ਬਾਅਦ ਦੇ ਵਿੱਚ ਉਹਦੇ ਵੱਲ ਪਿੱਠ ਹੋ ਜਾਂਦੀ ਹੈ ਤੇ ਦਿੱਲੀ ਵੱਲ ਮੂੰਹ ਕਰ ਲੈਂਦੇ ਨੇ। ਤੇ ਰਣਜੀਤ ਸਿੰਘ ਕਹਿੰਦਾ ਕੁਰਸੀ ਇੱਦਾਂ ਦੀ ਬਣਾਈ ਵੀ ਜਦੋਂ ਵੀ ਬੈਠਾਂ ਤਾਂ ਬੈਠਦਿਆਂ ਸਾਰੀ ਮੂੰਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖ਼ਤ ਸਾਹਿਬ ਵੱਲ ਘੁੰਮ ਜਾਵੇ, ਉਹਦੀ ਕਿਰਪਾ ਦੇ ਨਾਲ ਮੈਨੂੰ ਰਾਜ ਭਾਗ ਮਿਲਿਆ।